हेलो फ्रेंड्स, वेलकम टू बैक आवर यूट्यूब चैनल एपी इम्पैक्ट क्लासेस। इस वीडियो दे विच आपां लेसन वन वैल्यू ऑफ मनी जो है क्लास एट तक करन जा रहे हाँ। अगर तुसी इस चैनल नू सब्सक्राइब नहीं किया है तो प्लीज इस चैनल सब्सक्राइब जड़ा है तुसी जरूर कर लवो। सो वैल्यू ऑफ मनी, मनी मीन्स पैसा, पैसे की कीमत कौन नहीं जानता है ना। इट इज वेरी इंपॉर्टेंट टू सेव मनी। पैसे ने जोड़ के रखना बहुत ज्यादा इंपॉर्टेंट है, सो दैट के असी उसका जो इस्तेमाल है वो फ्यूचर दे विच कर सके, या जिथे उसका राइट इस्तेमाल है उथे आप उसका कर सकिए। कदे भी इसनों सानू वेस्ट जड़ा है वो नहीं करना चाहिए है। सो इस कहानी दे विच जो एक लड़की है नरेटर, वो भी सीखेगी ठीक है कि पैसे की कीमत जो है वो की है। सो आप चैप्टर स्टार्ट करने तो पहला कुछ इतने वर्ड्स ने, हर एक चैप्टर दे जिहड़े कुछ वर्ड्स दे नाल उहनां दे मीनिंग जिहड़े ने तुहानूं याद करने होणगे ठीक है। चैप्टर देखो तुसीं, इह चैप्टर 1 दे विच वी कुछ वर्ड्स ने, जिहदा कि सब तों पहला जो वर्ड है वो है प्रोसैसर। प्रोसैसर दा मतलब हुंदा है कार्ज नूं करन वाला, जिवें कि साडे कंप्यूटर, लैपटॉप, मोबाइल फोन, इहनां सारिआं दे विच की हुंदा है प्रोसैसर हुंदा है। जिन्ना वधिया प्रोसैसर, जिन्नी हाई स्पीड वाला प्रोसैसर होएगा उन्ना ज्यादा वधिया जो है साडा कंप्यूटर जो है वो रन करेगा ठीक है। नेक्स्ट वर्ड है इंट्रीक। इंट्रीक का मतलब की है प्रभावित करना ठीक है। नेक्स्ट वर्ड है रिव्यू। रिव्यू का मतलब होता है समीक्षा करना, जिससे तुसे देख सकते हो कि यूट्यूब चैनल्स के उत्ते या फिर कोई तुसी शॉपिंग वेबसाइट पे गए तो तुसी देखो किसी प्रोडक्ट ना रिलेटेड काफी सारे रिव्यूज जड़े ने वो कस्टमर ने कि वो चंगा है या फिर माड़ा है ठीक है। तो किसी भी चीज नु लेके ओदे गुण या जो अवगुण ने उन्हां बारे जो विचार हुंदे ने उन्हां नु आपां रिव्यू कह दिंदे आ। नेक्स्ट वर्ड है फीचर। फीचर आपां जानदे आ किसी भी चीज दी फीचर मतलब ओदी क्वालिटी, ओदियां जिहड़ियां विशेषतावां ने उन्हां आपां कहांगे फीचर्स। नेक्स्ट है साडे कोल वर्ड है अल्टीमेट ठीक है। अल्टीमेट हुंदा है उत्तम। नेक्स्ट वर्ड है लिमिटेशन। लिमिटेशन दा मतलब हुंदा है साडियां सीमावां ठीक है या कमियां। नेक्स्ट देखो लिमिटेशन। लिमिटेशन मीन्स कि आपां इत्थे जो करांगे चैप्टर दे विच मतलब कि सीमावां ठीक है, कि जिहड़ियां ते कंप्यूटर दीयां सीमावां सीगियां उहनूं घट लगियां, इस करके नरेटर ने सोचा कि आपां नवां जिहड़ा कंप्यूटर है उह परचेज करीए। नेक्स्ट वर्ड है कंज्यूमरिस्ट। कंज्यूमर दा मतलब हुंदा है ग्राहक या उपभोक्ता ठीक है। जैसे तुसीं शॉपकीपर को ले गए तुसीं की बन जाओगे, एक कंज्यूमर बन जाओगे। तो एक हुंदा है कंज्यूमरिस्ट मतलब कि जो कि ग्राहक दे पक्ष वाला होवे, उसके अंदर एक कंज्यूमर होए कि मैं हाँ वो चीज मैंने चंगी लगी तो मैं हम परचेज करनी ही करनी है ठीक है, वो होता है कंज्यूमरिस्ट। नेक्स्ट है ऑब्सेस्ड मतलब जुनून नाल भर जाना, जैसे कि आई एम ऑब्सेस्ड है ना। ते किसी चीज नु लेके जुनून नाल किसी ने भर जाना नु आप कह देने हैं ऑब्सेस्ड। नेक्स्ट वर्ड है स्टोरेज। स्टोरेज दा मतलब हुंदा है कि किसी चीज दे विच, जिस तरह कि मेरे बैग दे विच कितनी स्टोरेज है सामान नु पैक करन दी है ना, या तुहाडे कबर्ड दे विच कितना सामान तुसी पैक करके रख सकते हो, तुहाडे मोबाइल फोन दे विच कितनी स्टोरेज है ना, किसी चीज नु जमा करन दे वास्ते उसकी कितनी समर्थ है उन्हें आपां स्टोरेज कहने हैं। नेक्स्ट वर्ड है इन्वेस्टिंग। इन्वेस्टिंग का मतलब हुंदा है इन्वेस्टमेंट करना ठीक है। लाभ दे वास्ते आपां निवेश करते हाँ ठीक है, उन्हें आपां इन्वेस्टमेंट कह देने हैं, इन्वेस्टिंग कह देने हैं। सो ये कुछ वर्ड सीगे जिन्हां दे मैं मीनिंग तुहानूं दस्से ने। नेक्स्ट वीडियो दे विच आपां सोल्यूशन जिहड़े ने ओह प्रोवाइड करन दी कोशिश करांगे। सो रीडिंग करते हैं आपां, लेट्स रीड द स्टोरी। के नरेटर जो है इस चैप्टर दे विच तुसी देख सकते हो एक लड़की है जो कि एडवर्टाइजमेंट देख रही है स्क्रीन दे उत्ते ठीक है। बेल कंप्यूटर दा है एक एडवर्टाइजमेंट है, बेस्ट लैपटॉप लिखा हुआ है कि ऑफर्स डोंट मिस इट। सो प्रभावित काफी हो जाती है इस एडवर्टाइजमेंट नु वेख के नरेटर। देखते हैं इस चैप्टर दे विच की हुंदा है। आई वाज 14 व्हेन आई लर्न द वैल्यू ऑफ मनी। नरेटर कह रहा है कि मैं 14 साल दी थी सी जदों मैं की सिखिया, जदों मैं कीमत जड़ी सी पैसे दी ओनू सिखिया। आई वॉज 14। नरेटर किन्ने साल दी सी? 14 साल दी सी जदों उन्हें कीमत जड़ी सी पैसे दी सिखी। आई वॉन्टेड टू गेट माई सेल्फ अ न्यू कंप्यूटर, ऑल्दो देयर वॉज नथिंग रॉन्ग विद द कंप्यूटर आई वॉज ऑलरेडी यूजिंग। नरेटर अपने वास्ते एक नवा कंप्यूटर जो है वो खरीदना चाहती सी, भावें कि उहदे जिहड़ा पुराना कंप्यूटर सी उहदे विच कोई भी प्रॉब्लम नहीं सी ठीक है। वो कह रही है मैं एक नया कंप्यूटर अपने वास्ते खरीदना चाहुंदी सी, भावें कि मेरे पुराने कंप्यूटर विच जिहड़ा कि मैं पहले ही यूज कर रही सी उहदे विच कोई भी कमी या खराबी नहीं सी। इट वॉज समर ब्रेक। समर ब्रेक मतलब गर्मियां दी छुट्टियां। इट वॉज समर ब्रेक एंड आई हैड बीन वॉचिंग अ लॉट ऑफ टीवी। गर्मियां दी छुट्टियां सी
ਅਤੇ ਮੈਂ ਬਹੁਤ ਸਾਰਾ ਟੀਵੀ ਜਿਹੜਾ ਸੀ, ਜਿੱਦਾਂ ਬੱਚੇ ਛੁੱਟੀਆਂ ਦੇ ਵਿੱਚ ਟੀਵੀ ਦੇਖਦੇ ਹਨ, ਤੇ ਉਵੇਂ ਹੀ ਉਹ ਟੀਵੀ ਜਿਹੜਾ ਸੀਗਾ ਦੇਖ ਰਹੀ ਸੀ। ਦੇਅਰ ਵਾਸ ਦਿਸ ਵਨ ਐਡਵਰਟਾਈਜ਼ਮੈਂਟ, ਇਹ ਇੱਕ ਐਡਵਰਟਾਈਜ਼ਮੈਂਟ ਜੋ ਤੁਸੀਂ ਦੇਖ ਸਕਦੇ ਹੋ ਸਕਰੀਨ ਉੱਤੇ, ਇੱਕ ਐਡਵਰਟਾਈਜ਼ਮੈਂਟ, ਇੱਕ ਵਿਗਿਆਪਨ ਜਿਹੜਾ ਸੀਗਾ ਉਹ ਪੋਪਅਪ ਹੋਇਆ ਸਕਰੀਨ ਦੇ ਉੱਤੇ, ਹਰ ਟਾਈਮ ਉਹ ਸਕਰੀਨ ਤੇ ਇਵਨ ਉਹ ਚੱਲ ਰਿਹਾ ਸੀਗਾ। ਦੇਅਰ ਵਾਸ ਦਿਸ ਵਨ ਐਡਵਰਟਾਈਜ਼ਮੈਂਟ ਦੈਟ ਵੁੱਡ ਪੋਪ ਅਪ ਔਨ ਸਕਰੀਨ ਆਲ ਦ ਟਾਈਮ, ਹਰ ਵਕਤ ਇਹ ਜਿਹੜੀ ਐਡਵਰਟਾਈਜ਼ਮੈਂਟ ਸੀ, ਵਿਗਿਆਪਨ ਸੀਗਾ, ਹਰ ਟਾਈਮ ਚੱਲ ਰਿਹਾ ਸੀ ਸਕਰੀਨ ਦੇ ਉੱਤੇ। ਇਟ ਵਾਸ ਫਾਰ ਦ ਲੇਟੈਸਟ ਬੈਲ ਕੰਪਿਊਟਰ। ਸੋ ਇਹ ਕਿਹਦੇ ਵਾਸਤੇ ਸੀਗਾ? ਬੈਲ ਕੰਪਿਊਟਰ, ਬੈਲ ਇਜ਼ ਦ ਨੇਮ ਆਫ ਦ ਕੰਪਨੀ, ਬੈਲ ਕੰਪਿਊਟਰ ਵਾਸਤੇ ਇਹ ਇੱਕ ਜਿਹੜਾ ਐਡਵਰਟਾਈਜ਼ਮੈਂਟ ਸੀਗਾ। ਇਟ ਹੈਡ ਦ ਫਾਸਟੈਸਟ ਪ੍ਰੋਸੈਸਰ ਐਂਡ ਅਨਬਿਲੀਵੇਬਲੀ ਹਾਈ ਸਟੋਰੇਜ। ਅੱਗੇ ਤੱਕ ਕੁਐਸਚਨ ਵੀ ਆਏਗਾ ਕੀ ਫੀਚਰ ਸੀਗੀਆਂ ਬੈਲ ਕੰਪਿਊਟਰ ਦੀਆਂ। ਸੋ ਫਾਸਟੈਸਟ ਪ੍ਰੋਸੈਸਰ ਸੀਗਾ, ਉਹਦਾ ਪ੍ਰੋਸੈਸਰ ਕਾਫੀ ਤੇਜ਼ ਸੀਗਾ ਤੇ ਇਹਦੇ ਵਿੱਚ ਕਾਫੀ ਸਾਰੀ ਜਿਹੜੀ ਸਟੋਰੇਜ ਸੀ ਇਹਦੇ ਨਾਲ ਨਾਲ, ਅਮੰਗ ਮੈਨੀ ਅਦਰ ਨਿਊ ਫੀਚਰਸ, ਹੋਰ ਵੀ ਕਈ ਸਾਰੇ ਇਸ ਕੰਪਿਊਟਰ ਦੇ ਵਿੱਚ ਜਿਹੜੇ ਸੀਗੇ ਫੀਚਰਸ ਸਨ। ਐਵਰੀ ਟਾਈਮ ਆਈ ਸੋ ਇਟ ਆਈ ਵਾਸ ਇੰਟ੍ਰੀਗਡ, ਹਰ ਟਾਈਮ ਜਦੋਂ ਮੈਨੂੰ ਦੇਖਦੀ ਸੀਗੀ ਮੈਂ ਇਸ ਨੂੰ ਉਤਸੁਕ ਹੋ ਜਾਂਦੀ ਸੀਗੀ, ਪ੍ਰਭਾਵਿਤ ਹੋ ਜਾਂਦੀ, ਮੇਰੇ ਤੋਂ ਨਾ ਕਾਫੀ ਪ੍ਰਭਾਵਿਤ ਸੀ ਤੇ ਉਹਨੂੰ ਲੈਣ ਦੀ ਅੰਦਰ ਜਿਹੜੀ ਇੱਛਾ ਸੀਗੀ ਉਹ ਜਾਗ ਰਹੀ ਸੀਗੀ, ਕਿਉਰਿਓਸਿਟੀ ਸੀ ਉਹਦੇ ਅੰਦਰ। ਆਈ ਵੁੱਡ ਗੋ ਆਨਲਾਈਨ ਐਂਡ ਵਾਚ ਪੀਪਲ ਰਿਵਿਊਇੰਗ ਦ ਕੰਪਿਊਟਰ ਜਸਟ ਟੂ ਫਾਈਂਡ ਆਊਟ ਮੋਰ ਅਬਾਊਟ ਇਟਸ ਫੀਚਰ। ਫਿਰ ਮੈਂ ਇੰਟਰਨੈਟ ਤੇ ਜਾਂਦੀ ਹਾਂ, ਲੋਕਾਂ ਨੂੰ ਦੇਖਦੀ ਹਾਂ ਇਸ ਕੰਪਿਊਟਰ ਦੇ ਬਾਰੇ, ਉਹਨਾਂ ਦੇ ਕੀ ਵਿਚਾਰ ਨੇ, ਉਹਨਾਂ ਦੇ ਕੀ ਰਿਵਿਊਜ਼ ਨੇ, ਉਹਨਾਂ ਨੂੰ ਮੈਂ ਜਾ ਕੇ ਉਸ ਤੇ ਦੇਖਦੀ ਹਾਂ ਕਿ ਇਹਦੇ ਫੀਚਰਸ ਨੂੰ ਲੈ ਕੇ ਜੋ ਲੋਕ ਨੇ ਉਹ ਕੀ ਸੋਚ ਰਹੇ ਨੇ, ਉਹਨਾਂ ਦੇ ਕੀ ਵਿਚਾਰ ਨੇ। ਆਈ ਵੁੱਡ ਰੀਡ ਆਰਟੀਕਲਸ ਅਬਾਊਟ ਇਟਸ ਫੀਚਰ ਇਨ ਟੈਕ ਮੈਗਜ਼ੀਨਸ। ਸੋ ਟੈਕ ਮਤਲਬ ਟੈਕਨੋਲੋਜੀ ਦੇ ਨਾਲ ਰਿਲੇਟਡ ਮੈਗਜ਼ੀਨ ਹੁੰਦੀ ਹੈ, ਉਹਦੇ ਵਿੱਚ ਵੀ ਜਿਹੜੇ ਲੇਟੈਸਟ ਚੀਜ਼ਾਂ ਆਉਂਦੀਆਂ ਨੇ, ਕੋਈ ਗੈਜਟਸ ਆਉਂਦੇ ਨੇ ਤੇ ਉਹਨਾਂ ਬਾਰੇ ਜਿਹੜੀਆਂ ਉਹਨਾਂ ਦੇ ਫੀਚਰਸ ਹੁੰਦੀਆਂ ਨੇ ਆਰਟੀਕਲਸ, ਉਹਨਾਂ ਵਿੱਚ ਛਪਦੇ ਨੇ ਨਾ ਮੈਗਜ਼ੀਨ ਦੇ ਵਿੱਚ, ਤੇ ਉਹੀ ਕਹਿ ਰਹੀ ਹੈ ਕਿ ਮੈਂ ਹੁਣ ਜਿਹੜੀ ਆਰਟੀਕਲਸ ਨੇ ਇਹਨਾਂ ਇਸ ਬੈਲ ਕੰਪਿਊਟਰ ਦੇ ਫੀਚਰਸ ਬਾਰੇ ਵੀ ਪੜਾਂਗੀ ਟੈਕ ਮੈਗਜ਼ੀਨ ਦੇ ਵਿੱਚ। ਇਟ ਅਪੀਅਰ ਟੂ ਬੀ ਐਨ ਅਲਟੀਮੇਟ ਕੰਪਿਊਟਰ, ਤੋ ਇਹ ਕਾਫੀ ਜ਼ਰਾ ਬੜੀਆ ਅਲਟੀਮੇਟ, ਕਾਫੀ ਬੜੀਆ, ਕਾਫੀ ਉੱਤਮ ਜਿਹੜਾ ਕੰਪਿਊਟਰ ਮੈਨੂੰ ਲੱਗ ਰਿਹਾ ਸੀਗਾ। ਵਾਈਲ ਦ ਲਿਮਿਟੇਸ਼ਨ ਆਫ ਮਾਈ ਓਨ ਕੰਪਿਊਟਰ ਮੇਡ ਮੀ ਅਨਹੈਪੀ, ਇਹ ਕੁਐਸਚਨ ਵੀ ਆਏਗਾ ਕਿ ਨਰੇਟਰ ਨਾ ਖੁਸ਼ ਕਿਉਂ ਹੋ ਜਾਂਦੀ ਹੈ। ਸੋ ਜਿਹੜੀਆਂ ਲਿਮਿਟੇਸ਼ਨ ਸੀਗੀਆਂ ਉਸ ਤੇ ਆਪਣੇ ਕੰਪਿਊਟਰ ਦੀਆਂ, ਉਹ ਮੈਨੂੰ ਨਾ ਖੁਸ਼ ਕਰ ਦਿੰਦੀ ਹੈ। ਕਹਿੰਦੇ ਲਿਮਿਟੇਸ਼ਨ ਆਫ ਮਾਈ ਓਨ ਕੰਪਿਊਟਰ ਮੇਡ ਮੀ ਅਨਹੈਪੀ, ਲਿਮਿਟੇਸ਼ਨ ਜਿਹੜੀਆਂ ਮੇਰੇ ਆਪਣੇ ਕੰਪਿਊਟਰ ਦੀਆਂ ਸੀ ਉਹ ਮੈਨੂੰ ਨਾ ਖੁਸ਼ ਕਰ ਦਿੰਦੀਆਂ ਹਨ। ਬਟ ਮਾਈ ਪੇਰੈਂਟਸ ਰਿਫਿਊਜ਼ ਟੂ ਬਾਈ ਮੀ ਦ ਕੰਪਿਊਟਰ ਵੈਨ ਆਈ ਆਸਕ ਦੈਮ ਅਬਾਊਟ ਇਟ। ਰਿਫਿਊਜ਼ ਦਾ ਮਤਲਬ ਹੁੰਦਾ ਮਨਾ ਕਰ ਦੇਣਾ, ਪਰ ਮੇਰੇ ਮਾਂ ਬਾਪ ਨੇ ਮੈਨੂੰ ਮਨਾ ਕਰ ਦਿੱਤਾ ਇਸ ਨੂੰ ਖਰੀਦਣ ਵਾਸਤੇ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਂ ਇਹ ਕੰਪਿਊਟਰ ਲੈਣਾ ਆ, ਇਸ ਬਾਰੇ ਉਹਨਾਂ ਨੇ ਜਦੋਂ ਪੁੱਛਿਆ ਤਾਂ ਉਸਨੇ, ਉਹਨਾਂ ਦੇ ਪੇਰੈਂਟਸ ਨੇ ਨਰੇਟਰ ਨੂੰ ਮਨਾ ਕਰ ਦਿੱਤਾ। ਰਿਫਿਊਜ਼ ਦਾ ਮਤਲਬ ਹੁੰਦਾ ਹੈ ਮਨਾ ਕਰ ਦੇਣਾ। ਨਾਉ ਨੈਕਸਟ ਪੇਜ, ਪੇਜ ਨੰਬਰ 2 ਆਪਾਂ ਦੇਖਾਂਗੇ। ਲੁਕਿੰਗ ਬੈਕ ਨਾਓ I probably did not even need all those extra features. ਪਿੱਛੇ ਜਦੋਂ ਮੈਂ ਮੁੜ ਕੇ ਦੇਖਿਆ ਕਿ ਵੀ ਮੈਨੂੰ ਇੰਨੇ ਸਾਰੇ ਫੀਚਰਸ ਦੀ ਜ਼ਰੂਰਤ ਹੈ ਹੀ ਨਹੀਂ, ਐਕਸਟਰਾ ਫੀਚਰਸ ਜੋ ਲੈਪਟਾਪ ਤੇ ਸੋਰੀ ਕੰਪਿਊਟਰ ਦੇ ਵਿੱਚ ਜੋ ਆਇਆ ਹੈ ਬੈਲ ਕੰਪਿਊਟਰ ਦੇ ਵਿੱਚ, ਉਹ ਤਾਂ ਮੈਨੂੰ ਜ਼ਰੂਰਤ ਹੀ ਨਹੀਂ ਹੈ ਫਿਲਹਾਲ ਤਾਂ। ਆਈ ਕੁਡ ਡੂ ਐਵਰੀਥਿੰਗ ਆਈ ਵਾਂਟਡ ਟੂ ਡੂ ਔਨ ਮਾਈ ਔਨ ਕੰਪਿਊਟਰ ਵਿਦਆਊਟ ਰਨਿੰਗ ਇਨ ਟੂ ਐਨੀ ਇਸ਼ੂਜ਼, ਬਟ ਦ ਕੰਜ਼ਿਊਮਰਿਸਟ ਇਨ ਮੀ ਸੀਮ ਟੂ ਥਿੰਕ ਅਦਰਵਾਈਜ਼। ਸੋ ਕਹਿ ਰਹੀ ਹੈ ਕਿ ਆਈ ਕੁਡ ਡੂ ਐਵਰੀਥਿੰਗ, ਮੈਂ ਸਾਰੀਆਂ ਚੀਜ਼ਾਂ ਜੋ ਮੈਨੂੰ ਜ਼ਰੂਰੀ ਸੀ ਉਸ ਟਾਈਮ ਤੇ ਉਹ ਮੈਂ ਸਾਰਾ ਕੁਝ ਕਰ ਪਾ ਰਹੀ ਸੀ ਆਪਣੇ ਕੰਪਿਊਟਰ ਦੇ ਵਿੱਚ, ਕਿਸੇ ਬਿਨਾਂ ਕਿਸੇ ਬਗੈਰ ਕਿਸੇ ਇਸ਼ੂ ਦੇ ਮੈਂ ਸਾਰਾ ਕੁਝ ਕਰ ਪਾ ਰਹੀ ਸੀ ਜੋ ਮੈਨੂੰ ਜ਼ਰੂਰਤ ਹੁੰਦੀ ਹੈ, ਮੈਂ ਆਪਣੇ ਕੰਪਿਊਟਰ 'ਚ ਕਰ ਰਹੀ ਸੀ। ਬਟ ਮੇਰੇ ਅੰਦਰ ਜਿਹੜਾ ਇੱਕ ਉਪਭੋਗਤਾ ਸੀਗੇ, ਗ੍ਰਾਹਕ ਸੀ, ਹੈ ਨਾ, ਦੱਸਿਆ ਸੀ ਕੰਜ਼ਿਊਮਰਿਸਟ। ਸੋ ਜਿਹੜਾ ਮੇਰੇ ਅੰਦਰ ਇੱਕ ਗ੍ਰਾਹਕ ਸੀਗਾ, ਇੱਕ ਕਰਿਸਟੀ ਮੇਰੇ ਅੰਦਰ ਜਿਹੜੀ ਸੀਗੀ ਉਹ ਜਾਗ ਰਹੀ ਸੀ ਇਸ ਚੀਜ਼ ਨੂੰ ਦੇਖਣ ਵਾਸਤੇ, ਲੈਣ ਵਾਸਤੇ। ਆਫਟਰ ਵਾਈਲ, ਕੁਝ ਦੇਰ ਬਾਅਦ, ਮਾਈ ਪੇਰੈਂਟਸ ਨੋਟਿਸਡ ਹਾਊ ਓਬਸੈਸਡ ਆਈ ਵਾਸ ਵਿਦ ਦਿਸ ਨਿਊ ਕੰਪਿਊਟਰ। ਮੇਰੇ ਮਾਂ ਬਾਪ ਨੇ, ਮੇਰੇ ਮਾਤਾ ਪਿਤਾ ਨੇ ਨੋਟਿਸ ਕੀਤਾ ਕਿ ਕਿੰਨਾ ਜਨੂੰਨ ਜਿਹੜਾ ਹੈ ਉਹ ਭਰ ਗਿਆ ਹੈ ਮੇਰੇ ਅੰਦਰ ਇਸ ਨਏ ਕੰਪਿਊਟਰ ਨੂੰ ਲੈ ਕੇ। ਸੋ ਦੇ ਡਿਸਾਈਡਡ ਟੂ ਗਿਵ ਮੀ ਅ ਚਾਂਸ ਟੂ ਅਰਨ ਇਟ। ਸੋ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਮੈਨੂੰ ਇੱਕ ਚਾਂਸ ਦੇਣਗੇ, ਠੀਕ ਹੈ, ਇਸ ਨੂੰ ਲੈਣ ਦਾ। ਦੇ ਟੋਲਡ ਮੀ ਇਫ ਆਈ ਸਟਾਰਟਡ ਡੂਇੰਗ ਹੋਸਟ ਚੋਰਸ ਦੇ ਵੁੱਡ ਗਿਵ ਮੀ ਮਨੀ ਫਾਰ ਇਟ। ਉਹਨਾਂ ਨੇ ਮੈਨੂੰ ਕਿਹਾ ਕਿ ਅਗਰ ਮੈਂ ਘਰ ਦੇ ਕੰਮ ਕਰਾਂਗੀ ਉਹ ਮੈਨੂੰ ਉਹਦੇ ਬਦਲੇ ਪੈਸੇ ਦੇਣਗੇ, ਐਂਡ ਆਈ ਕੁਡ ਸੇਵ ਅਪ, ਮੈਂ ਇਹਨਾਂ ਸਾਰੇ ਪੈਸਿਆਂ ਨੂੰ ਬਚਾਵਾਂਗੀ ਉਨੀ ਦੇਰ ਤੱਕ, ਅੰਟਿਲ ਆਈ ਹੈਡ ਇਨਫ ਟੂ ਬਾਏ ਦ ਕੰਪਿਊਟਰ ਔਨ ਮਾਈ ਔਨ। ਜਿੰਨੀ ਦੇਰ ਤੱਕ ਮੈਂ ਆਪਣੇ ਆਪ ਸਕਸ਼ਮ ਨਹੀਂ ਹੋ ਜਾਂਦੀ ਕੰਪਿਊਟਰ ਨੂੰ ਬਾਏ ਕਰਨ ਵਾਸਤੇ, ਉਨੀ ਦੇਰ ਮੈਂ ਪੈਸਾ ਜਿਹੜਾ ਹੈ ਉਹ ਸੇਵ ਕਰਕੇ ਰੱਖਾਂਗੀ। ਇਟ ਸੀਮਡ ਲਾਈਕ ਅ ਗੁੱਡ ਆਈਡੀਆ ਐਂਡ ਆਈ ਜੰਪਡ
ਆਰਟ ਦਾ ਓਪਰਚੁਨਿਟੀ। ਮੈਨੂੰ ਇਹ ਬਹੁਤ ਹੀ ਵਧੀਆ ਇੱਕ ਆਈਡੀਆ ਲੱਗਾ ਤੇ ਮੈਂ ਉਛਲ ਲੱਗ ਗਈ, ਮਤਲਬ ਬਹੁਤ ਖੁਸ਼ ਹੋ ਗਈ ਇਸ ਮੌਕੇ ਨੂੰ ਲੈ ਕੇ। ਦ ਵੈਰੀ ਨੈਕਸਟ ਡੇ, ਅਗਲੇ ਹੀ ਦਿਨ, ਆਈ ਸਟਾਰਟਡ ਵੇਕਿੰਗ ਅਪ ਅਰਲੀ ਟੂ ਮੇਕ ਐਕਸਟਰਾ ਟਾਈਮ ਟੂ ਬੀ ਏਬਲ ਟੂ ਡੂ ਮੋਰ ਚੋਰਸ। ਫਿਰ ਅਗਲੇ ਹੀ ਦਿਨ ਮੈਂ ਸਵੇਰੇ ਜਲਦੀ ਉੱਠੀ, ਠੀਕ ਹੈ, ਸਟਾਰਟਡ ਵੇਕਿੰਗ ਅਪ, ਮੈਂ ਜਲਦੀ ਸ਼ੁਰੂ ਕਰ ਦਿੱਤਾ ਉੱਠਣਾ, ਸੋ ਦੈਟ ਕਿ ਮੇਰੇ ਕੋਲ ਐਕਸਟਰਾ ਟਾਈਮ ਹੋਏ ਤੇ ਮੈਂ ਐਕਸਟਰਾ ਕੰਮ ਜਿਹੜੇ ਨੇ, ਚੋਰਸ ਦਾ ਮਤਲਬ ਹੁੰਦਾ ਐਕਸਟਰਾ ਘਰ ਦੇ ਕੰਮ, ਕਾਰਜ ਘਰ ਦੇ, ਸੋ ਉਹਨਾਂ ਨੂੰ ਕਰਨਾ ਮੈਂ ਕਰ ਸਕਾਂ, ਇਸ ਲਈ ਮੈਂ ਜਲਦੀ ਉੱਠਣਾ ਸ਼ੁਰੂ ਕਰ ਦਿੱਤਾ। ਆਈ ਵੁਡ ਡੂ ਦਾ ਡਿਸ਼ਿਜ਼ 3 ਟਾਈਮਸ, ਸੋ ਤਿੰਨ ਸਮੇਂ ਦੇ ਜਿਹੜੇ ਬਰਤਨ ਸੀ ਉਹ ਸਾਫ਼ ਕਰਦੀ, ਟੇਕ ਦ ਗਾਰਬੇਜ ਆਊਟ, ਜਿਹੜਾ ਕੂੜਾ ਕਰਕਟ ਸੀ ਉਹਨੂੰ ਬਾਹਰ ਉਹ ਲੈ ਕੇ ਜਾਂਦੀ, ਮੋ ਦ ਲੋਨ ਔਨ ਦ ਵੀਕਐਂਡਸ, ਆਂਗਨ ਜਿਹੜਾ ਸੀ ਘਰ ਦਾ ਵਿਹੜਾ ਉਸਨੂੰ ਵੀ ਸਫਾਈ ਕਰਦੀ ਉਹ ਹਫ਼ਤੇ ਦੇ ਵਿੱਚ ਇੱਕ ਵਾਰ, ਕਲੀਨ ਦ ਹੋਲ ਹੋਲ ਹਾਊਸ, ਪੂਰੇ ਘਰ ਨੂੰ ਸਾਫ਼ ਸਫਾਈ ਰੱਖਦੀ, ਸਾਫ਼ ਕਰਦੀ, ਐਂਡ ਵਾਸ਼ ਦ ਕਾਰ ਵੈਨ ਏਵਰ ਨੀਡਡ, ਜੋ ਉਹਦੇ ਫਾਦਰ ਦੀ ਗੱਡੀ ਸੀ, ਕਾਰ ਸੀ, ਉਹ ਉਸਨੂੰ ਵੀ ਸਾਫ਼ ਕਰਦੀ ਜਦੋਂ ਵੀ ਲੋੜ ਹੁੰਦੀ। ਆਈ ਵਾਜ਼ ਵਰਕਿੰਗ ਟਾਇਰਲੈਸਲੀ ਐਵਰੀ ਡੇ, ਮੈਂ ਬਿਨਾਂ ਥੱਕੇ ਹਰ ਰੋਜ਼ ਜਿਹੜਾ ਕੰਮ ਸੀ ਉਹ ਕਰ ਰਹੀ ਸੀ, ਅਨਟਿਲ ਮਾਈ ਹੋਲ ਬੋਡੀ ਵਾਜ਼ ਸੋ ਜਸਟ ਟੂ ਵੇਕ ਅਪ ਦ ਨੈਕਸਟ ਡੇ, ਜਿੰਨੀ ਦੇਰ ਤੱਕ ਮੇਰੀ ਬੋਡੀ ਥੱਕ ਨਹੀਂ ਜਾਂਦੀ ਕਿ ਮੈਂ ਹੁਣ ਬਸ ਨੈਕਸਟ ਡੇ ਵੀ ਅਗਲੇ ਦਿਨ ਵੀ ਉੱਠਣਾ ਹੈ ਨਾ, ਤੇ ਮੈਂ ਹੁਣ ਬਸ ਕਰਾਂ, ਉਨੀ ਦੇਰ ਤੱਕ ਮੈਂ ਕੰਮ ਕਰਦੀ ਰਹਿੰਦੀ ਹਾਂ, ਡੂ ਇਟ ਅਗੇਨ। ਫਿਰ ਅਗਲੇ ਦਿਨ ਦੁਬਾਰਾ ਮੈਂ ਸਾਰਾ ਘਰ ਦਾ ਕੰਮ ਇਹ ਕਰਦੀ, ਇਵਨ ਨੇਚਰਲੀ ਆਈ ਗੋਟ ਯੂਜ਼ ਟੂ ਇਟ। ਫਿਰ ਮੈਨੂੰ ਹੌਲੀ ਹੌਲੀ ਇਸ ਚੀਜ਼ ਦੀ ਫਿਰ ਆਦਤ ਪੈ ਗਈ, ਐਂਡ ਇਟ ਬਿਕੇਮ ਈਜ਼ੀਅਰ ਮੇਰੇ ਵਾਸਤੇ, ਸਾਰੀ ਚੀਜ਼ਾਂ ਸਾਰਾ ਘਰ ਦਾ ਕੰਮ ਕਰਨਾ ਬਹੁਤ ਆਸਾਨ ਹੋ ਗਿਆ। ਆਈ ਆਲਸੋ ਗੋਟ ਮੋਰ ਐਫੀਸ਼ੀਐਂਟ ਐਟ ਇਟ, ਇਵਨ ਮੈਂ ਬਹੁਤ ਹੀ ਵਧੀਆ ਤਰੀਕੇ ਨਾਲ ਹੁਣ ਕੰਮ ਕਰਨ ਲੱਗ ਗਈ ਸੀ, ਐਂਡ ਸੂਨ ਆਈ ਵਾਸ ਡੂਇੰਗ ਐਵਰੀਥਿੰਗ ਅ ਲੋਟ ਕੁਇਕਰ, ਜਲਦੀ ਹੀ ਮੈਂ ਸਾਰਾ ਘਰ ਦਾ ਕੰਮ ਜੋ ਸੀ, ਜੋ ਵੀ ਕਰ ਰਹੀ ਸੀ ਕੰਮ, ਉਹ ਸਾਰੇ ਜਲਦੀ ਹੀ ਫਿਨਿਸ਼ ਕਰ ਲੈਂਦੀ ਸੀ, ਕਿਉਂਕਿ ਹੁਣ ਉਹਦੇ ਵਿੱਚ ਇੱਕ ਜਿਹੜੀ ਸੀ ਕੰਮ ਕਰਨ ਦਾ ਜੋ ਮੈਂ ਸਿੱਖ ਲਿਆ ਸੀ ਕੰਮ ਕਰਨਾ, ਇਸ ਕਰਕੇ ਫਿਰ ਜਲਦੀ ਹੀ ਕੰਮ ਨੂੰ ਆਪਣੇ ਨੂੰ ਫਿਨਿਸ਼ ਕਰ ਲੈਂਦੀ ਸੀ। ਐਜ਼ ਆਈ ਗੋਟ ਕੁਇਕਰ ਆਈ ਸਟਾਰਟਡ ਹੈਵਿੰਗ ਮੋਰ ਫ੍ਰੀ ਟਾਈਮ, ਐਂਡ ਡਿਡਨਟ ਰੀਅਲੀ ਨੋ ਵਾਟ ਟੂ ਡੂ ਵਿਦ ਇਟ। ਸੋ ਐਸ ਆਈ ਗੋਟ ਕੁਇਕਰ, ਮੈਂ ਜਲਦੀ ਉੱਠ ਜਾਂਦੀ ਸੀ, ਆਈ ਸਟਾਰਟਡ ਹੈਵਿੰਗ ਮੋਰ ਫ੍ਰੀ ਟਾਈਮ, ਮੇਰੇ ਕੋਲ ਕਾਫੀ ਸਾਰਾ, ਕਿਉਂਕਿ ਗਰਮੀਆਂ ਦੀ ਛੁੱਟੀਆਂ ਚ, ਗਰਮੀਆਂ ਦੇ ਦਿਨਾਂ ਚ ਕਾਫੀ ਵੱਡੇ ਦਿਨ ਹੁੰਦੇ ਨੇ, ਤੇ ਉਹਦੇ ਕੋਲ ਕਾਫੀ ਸਾਰਾ ਫ੍ਰੀ ਟਾਈਮ ਸੀਗਾ, ਆਈ ਡਿਡਨਟ ਰੀਅਲੀ ਨੋ ਵਾਟ ਟੂ ਡੂ ਵਿਦ ਇਟ, ਤੇ ਉਹਨੂੰ ਨਹੀਂ ਸੀ ਪਤਾ ਵੀ ਇਸ ਫ੍ਰੀ ਟਾਈਮ ਨਾਲ ਉਹ ਕੀ ਕਰੇ, ਸੋ ਆਪਣੇ ਫਾਦਰ ਨੂੰ ਰਿਕੁਐਸਟ ਕਰਦੀ ਹੈ, ਪਲੀਜ਼ ਡੈਡ ਇਜ਼ ਦੇਅਰ ਐਨੀਥਿੰਗ ਐਲਸ ਯੂ ਨੀਡ ਹੈਲਪ ਵਿਦ, ਕੀ ਕੋਈ ਹੋਰ ਚੀਜ਼ ਹੈ ਜਿਹਦੇ ਵਿੱਚ ਤੁਸੀਂ ਮੇਰੀ ਮਦਦ ਚਾਹੁੰਦੇ ਹੋ, ਆਈ ਐਮ ਵਿਲਿੰਗ ਟੂ ਡੂ ਐਨੀਥਿੰਗ, ਮੈਂ ਕੁਛ ਵੀ ਕਰਨ ਲਈ ਤਿਆਰ ਹਾਂ, ਜਸਟ ਲੇਟ ਔਨ ਮੀ, ਗਿਵ ਮੀ ਮੋਰ ਚੋਰਸ, ਮੇਰੇ ਤੇ ਭਰੋਸਾ ਰੱਖੋ, ਮੈਨੂੰ ਹੋਰ ਘਰ ਦੇ ਕੰਮ ਤੁਸੀਂ ਦੇਖ ਸਕਦੇ ਹੋ। ਦੋ ਆਈ ਰਿਮੈਂਬਰ ਪਲੀਡਿੰਗ ਵਿਦ ਡੈਡ, ਮੈਨੂੰ ਯਾਦ ਹੈ ਕਿਸ ਤਰੀਕੇ ਨਾਲ ਮੈਂ ਆਪਣੇ ਪਾਪਾ ਦੀ ਰਿਕੁਐਸਟ ਜਾਂ ਉਹਨਾਂ ਦੇ ਤਰਲੇ ਜਿਹੜੇ ਸੀਗੇ ਪਲੀਡਿੰਗ ਤੋਂ ਤਰਲੇ ਕਰ ਰਹੀ ਸੀ ਮੈਂ, ਆਈ ਵਾਜ਼ ਓਬਸੈਸਡ, ਮੈਂ ਪੂਰੇ ਜਨੂੰਨ ਦੇ ਨਾਲ ਜੋ ਹੈ ਭਰੀ ਹੋਈ ਸੀ, ਐਨੀ ਫ੍ਰੀ ਟਾਈਮ ਆਈ ਹੈਡ, ਜੋ ਵੀ ਮੇਰੇ ਕੋਲੇ ਫ੍ਰੀ ਸਮਾਂ ਹੁੰਦਾ, ਆਈ ਵਾਂਟਡ ਟੂ ਫਿਲ ਇਟ ਵਿਦ ਵਰਕ ਹਾਰਡ ਐਂਡ ਮੋਰ ਮਨੀ, ਸੋ ਜੋ ਵੀ ਉਹਦੇ ਕੋਲੇ ਫ੍ਰੀ ਟਾਈਮ ਹੁੰਦਾ ਉਹ ਚਾਹੁੰਦੀ ਕਿ ਮੈਂ ਹੋਰ ਕੰਮ ਕਰਾਂ ਤੇ ਹੋਰ ਪੈਸੇ ਵੱਧ ਤੋਂ ਵੱਧ ਕਮਾਵਾਂ। ਸਿੰਸ ਦਾ ਸਮਰ ਬ੍ਰੇਕ ਵਾਜ ਆਲਮੋਸਟ ਓਵਰ, ਹੁਣ ਜਦ ਕਿ ਜਿਹੜੀ ਗਰਮੀ ਦੀਆਂ ਛੁੱਟੀਆਂ ਸੀ ਉਹ ਖਤਮ ਹੋ ਚੁੱਕਿਆ ਸੀ, ਐਂਡ ਆਈ ਨਿਊ ਆਈ ਵੁਡ ਹੈਵ ਲੈਸ ਟਾਈਮ ਵਾਂਸ ਆਈ ਸਟਾਰਟਡ ਗੋਇੰਗ ਟੂ ਸਕੂਲ ਅਗੇਨ, ਮੈਂ ਜਾਣਦੀ ਸੀ ਕਿ ਇੱਕ ਵਾਰ ਮੈਂ ਸਕੂਲ ਜਾਣਾ ਸ਼ੁਰੂ ਕਰ ਦਿੱਤਾ ਮੇਰੇ ਕੋਲ ਸਮਾਂ ਕਾਫੀ ਘੱਟ ਹੋਏਗਾ, ਸੋ ਆਈ ਵਾਂਟਡ ਟੂ ਵਰਕ ਐਸ ਮਚ ਐਸ ਪੋਸੀਬਲ ਡਿਊਰਿੰਗ ਦ ਬ੍ਰੇਕ, ਸੋ ਛੁੱਟੀਆਂ ਦੇ ਵਿੱਚ ਮੈਂ ਜਿੰਨਾ ਕੰਮ ਕਰ ਸਕਦੀ ਸੀ ਮੈਂ ਉਹਨਾਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਕੰਮ ਕਰ ਲਵਾਂ, ਕਿਉਂਕਿ ਬਾਅਦ ਵਿੱਚ ਉਹਨੂੰ ਬਿਲਕੁਲ ਵੀ ਟਾਈਮ ਜਿਹੜਾ ਸੀ ਸਕੂਲ ਜਾਣ ਤੋਂ ਬਾਅਦ ਨਹੀਂ ਮਿਲਣਾ ਸੀਗਾ। ਇਟ ਟੁੱਕ ਮੀ ਅ ਫਿਊ ਮੰਥਸ, ਬਟ ਆਈ ਵਿਲ ਅਜ ਸੇਵਡ ਅਪ ਇਨਾਫ ਟੂ ਬਾਏ ਮਾਈ ਸੈਲਫ ਦ ਬੈੱਲ ਕੰਪਿਊਟਰ, ਮੈਨੂੰ ਕਈ ਮਹੀਨੇ ਲੱਗ ਜਾਣੇ ਸੀਗੇ, ਬਟ ਐਕਚੁਅਲੀ ਮੈਂ ਤਾਂ ਕੁਝ ਪੈਸੇ ਜਿਹੜੇ ਜਿੰਨੇ ਕੁ ਜ਼ਰੂਰਤ ਸੀਗੀ ਉਸ ਕੰਪਿਊਟਰ ਨੂੰ ਖਰੀਦਣ ਵਾਸਤੇ ਉਹਨੇ ਕਿ ਮੈਂ ਸੇਵ ਕਰ ਲਏ ਸੀ ਛੁੱਟੀਆਂ ਦੇ ਵਿੱਚ। ਇਟ ਵਾਜ਼ ਅ ਵੀਕ ਬਿਫੋਰ ਮਾਈ ਬਰਥਡੇ, ਮੇਰੇ ਜਨਮ ਦਿਨ ਤੋਂ ਇੱਕ ਹਫਤਾ ਪਹਿਲਾਂ, ਆਈ ਵੈਂਟ ਟੂ ਦ ਬੈੱਲ ਕੰਪਿਊਟਰ ਟੂ ਪਲੇਸ ਐਨ ਆਰਡਰ, ਮੈਂ ਬੈੱਲ ਕੰਪਿਊਟਰ ਜਾਣੀ ਹਾਂ ਸੋ ਦੈਟ ਮੈਂ ਉੱਥੇ ਜਿਹੜਾ ਆਪਣਾ ਆਰਡਰ ਦੇ ਸਕਾਂ ਉਹਨਾਂ ਨੂੰ, ਆਈ ਨਿਊ ਇਟ ਵੁੱਡ ਟੇਕ ਐਟ ਲੀਸਟ ਅ ਵੀਕ ਫੋਰ ਦ ਸਟੋਰ ਟੂ ਗੈਟ ਇਟ ਇਨ ਕੇਸ ਇਟ ਵਾਸ ਆਊਟ ਆਫ ਸਟੋਕ, ਮੈਂ ਜਾਣਦੀ ਸੀ ਕਿ ਘੱਟੋ ਘੱਟ ਇੱਕ ਹਫਤਾ ਤਾਂ ਸਟੋਰ ਵਾਲਿਆਂ ਨੂੰ ਵੀ ਚਾਹੀਦਾ ਆ, ਅਗਰ ਸਟੋਕ ਦੇ ਵਿੱਚ ਉਹਦਾ ਕੰਪਿਊਟਰ ਨੂੰ ਨਾ ਮਿਲਿਆ ਤਾਂ ਉਹਨਾਂ ਨੂੰ ਇਨਫੋਰਮ ਕਰਕੇ ਉਹ ਇੱਕ ਹਫਤਾ ਪਹਿਲਾਂ ਦੱਸ ਸਕਦੀ ਹੈ ਕਿ ਉਹਨੂੰ ਉਹ ਅਵੇਲੇਬਲ ਕਰਵਾ ਦੇਣ। ਆਈ ਵਾਕਡ ਇਨ, ਮੈਂ ਅੰਦਰ ਜਾਂਦੀ ਹਾਂ, ਐਂਡ ਵੈਂਟ ਸਟ੍ਰੇਟ ਟੂ ਦਾ ਇੰਪਲੋਏ ਸਿਟਿੰਗ ਬਿਹਾਇੰਡ ਦ ਫਰੰਟ ਡੈਸਕ, ਸੋ ਸਿੱਧਾ ਉਸ ਇੰਪਲੋਏ ਕੋਲੇ ਬੈੱਲ ਕੰਪਿਊਟਰ ਦੇ ਆਫਿਸ ਦੇ ਵਿੱਚ ਜਾਂਦੀ ਹੈ ਤੇ ਉਹ ਫਰੰਟ ਡੈਸਕ ਤੇ ਜੋ ਅੱਗੇ ਹੈ ਉਹ ਬੈਠਾ ਹੁੰਦਾ ਹੈ, ਪਿੱਛੇ ਸੋਰੀ ਫਰੰਟ ਡੈਸਕ ਤੇ ਪਿੱਛੇ ਬੈਠਾ ਹੁੰਦਾ ਹੈ,
टू आस्क इफ द कंप्यूटर वाज अवेलेबल, की पुछण वास्ते जांदी है ओदे कोले कि कोई कंप्यूटर जो है ओहो ओदे कोले कोई अवेलेबल है। ओह यू डोंट नीड टू बाय दैट वन, वी हैव अनदर वन कमिंग आउट सून, इट इज इवन फास्टर एंड हैज डबल द स्टोरेज, ही सेड। सो पहले कंप्यूटर का जो इंप्लॉय उठे बैठा है वो की कह रहे हैं उन्होंने तुहानू कोई जरूरत नहीं है, कहते उसनों खरीदने वास्ते नवा ही कंप्यूटर जो नवा वर्जन है ना, नवा मॉडल जो है वो आ रहा है जल्दी, बहुत जल्दी। इट इज इवन फास्टर, जो कि उस जो वो खरीदना चाहती बैल कंप्यूटर उसके भी फास्टर प्रोसेसर ओदे कोले है एंड उस दे विच ज्यादा डबल स्टोरेज जड़ी है उस विच होएगी। ओ अनु कहंदा है आई गॉट एक्साइटेड फॉर अ बिट, थोड़ा टाइम वास्ते मैं बड़ा ही खुश हो जानी है, एक्साइटेड हो जानी है कि वाह जो कंप्यूटर मैं लेना चाहती हूँ उस तो बेटर मैं कंप्यूटर जो है मिलेगा। बिफोर ही टोल्ड मी हाउ मच इट कॉस्ट, वो हमें दसता है कि भी किन्ने का ये आएगा, क्योंकि उसकी कीमत जी सी उस कंप्यूटर से ना ज्यादा होनी चाहिए। I realized I would need another 2 months of doing chores to be able to afford it. मैं महसूस किया भी मैंने तो 2 महीने होर लग जाएंगे घर के काम करते हैं कि मैंने इस तरह अगर मैं खरीदना है था। That is when I realized how fast technology changes and no matter how good our machine is. So, उसनों महसूस होंदा है कि किस तरीके ना जो टेक्नोलॉजी है वो डे बाय डे बदलती रहती है एंड नो मैटर हाउ गुड आ मशीन इज, कोई फर्क नहीं पैंदा कोई मशीन कितनी चंगी है, अगे आने वाले समय दे विच उस तो भी बैटर जड़ी मशीन होएगी वो मार्केट दे विच उसका जो लेटेस्ट मॉडल होएगा वो अगे आएगा। ठीक है सो देखो, एंड नो मैटर हाउ गुड आ मशीन इज, देयर विल ऑलवेज बी अ बैटर फास्टर मॉडल इन द मार्केट बिफोर यू फुली गेट यूज्ड टू द वन यू जस्ट गॉट। ठीक है आई डिसाइडेड दैट that very moment not to buy the computer. उसी समय मैं ये decide कर ली कि मैं वो computer नहीं खरीदना है, since I didn't want to spend my hard-earned money on something that would go down in value within no time. मैं में दी उन कोई चीज नहीं सी खरीदना चाहती जिसकी कीमत जड़ी सी कुछ ही टाइम दे विच जड़ी सी नीचे चली जानी सी, कि इस करके मैं नहीं खरीदना चाहती सी उन्होंने, मैं अपना माइंड बना लिया। आई एंडेड अप investing all of it in a saving account. So, अपना फैसला कितने मैं अपने जेड़े पैसे सेव किते हुए हैं उन्हें अपने सेविंग अकाउंट दे विच जड़ा है उन्हें जमा करवावांगी। दिस इज हो आई लर्न द वैल्यू ऑफ मनी, इस तरीके ना मैं सीखिया कि किदा आपां जड़ा पैसे दी बचत है उ करनी चाहिए है सानू, किस तरीके की वैल्यू है पैसे दी असल दे विच। सो टेक्नोलॉजी वास्ते बच्चे जड़े ने ओह कहंदे ने कि नवे नवे गैजेट्स आपां खरीदिए या कुछ जो मोबाइल फोन्स तो इलावा बाइक्स हो गए जिदा है ना, इस तरीके दे कुछ चीजा नू देख के आपां दे अंदर जिहड़ा कंज्यूमरिस्ट हुंदा है वो अट्रैक्ट हो जांदा ना सब चीजा नू देखण देख के कि आपां उहनां नू परचेज करना ही है। बट असल दे विच जिदा जिदा डे बाय डे की हुंदा है कि नवे नवे मॉडल्स उहनां हर चीजा ते आउंदे रहिंदे ने, नवे वर्जनस अपडेट हुंदे रहिंदे ने, इस करके सोच समझ के सानू जो अपना पैसा है इन्वेस्ट करना चाहिए है, ज्यादा ज्यादा सानू कोशिश करनी चाहिए है कि आपां मटेरियलिस्टिक चीजों ते पैसे नू ना लगा के आपां जो पैसे ने अपने सेव करके रखिए जो कि साडे माड़े वक्त विच सानू काम आउणगे। सो यह कहानी सी बहुत ही वधिया जिहदे विच बच्चों नू सीखण नू मिलिया कि सानू जिहड़ी वैल्यू है मनी दी करनी चाहीदी है, कि वैल्यू है मनी दी। We all have learned the value of money. So this is a chapter and a story written by Vandana Lanyal. अगे आने वाली वीडियो दे विच आपां सिखांगे इस दीयां एक्टिविटीज जो अगे हन, ठीक है, वोकैबुलरी एक्सपेंशन तो इलावा ग्रामर जो है इस चैप्टर दी वो भी करांगे। थैंक यू फॉर वॉचिंग, फॉर मोर वीडियोस लाइक शेयर एंड सब्सक्राइब, डोंट फॉरगेट इट, थैंक यू सो मच।